ਕੈਪਟਨ ਅਮਰਿੰਦਰ ਸਿੰਘ ਦੀ ਨਿਊਯਾਰਕ ਫੇਰੀ ਤੋਂ ਅਮਰੀਕਾ 'ਚ ਕੈਪਟਨ ਅਮਰਿੰਦਰ ਸਿੰਘ ਦਾ ਵਿਰੋਧ ਪੰਥਕ ਜਥੇਬੰਦੀਆਂ ਵੱਲੋਂ 1984 ਸਿੱਖ ਕਤਲੇਆਮ ਪੀੜਤ ਪਰਿਵਾਰਾਂ ਵੱਲੋਂ ਕੀਤਾ ਗਿਆ ਸੀ। ਇਸ ਤੋਂ ਬਾਅਦ ਨਿਊਯਾਰਕ ਪਹੁੰਚੇ ਕੈਪਟਨ ਅਮਰਿੰਦਰ ਸਿੰਘ ਤੋਂ ਜਗਦੀਸ਼ ਟਾਈਟਲਰ ਸੰਬੰਧੀ ਜਦੋਂ ਸਵਾਲ ਪੁੱਛਿਆ ਗਿਆ ਤਾਂ ਕੈਪਟਨ ਨੇ ਇੱਕ ਵਾਰ ਫਿਰ ਕਿਹਾ ਕਿ ਜਗਦੀਸ਼ ਟਾਈਟਲਰ ਦਾ ਨਾਂ ਪਹਿਲਾਂ ਸਾਹਮਣੇ ਨਹੀਂ ਆਇਆ ਸੀ ਅਤੇ ਨਾ ਹੀ ਕਤਲੇਆਮ ਪੀੜਤ ਲੋਕਾਂ ਨੇ ਉਹਨਾਂ ਨਾਲ ਗੱਲਬਾਤ ਦੌਰਾਨ ਟਾਈਟਲਰ ਦਾ ਨਾਮ ਕਿਤੇ ਲਿਆ ਸੀ। ਇਸ ਮੌਕੇ ਕੈਪਟਨ ਨੇ ਕਿਹਾ ਕਿ ਜੇਕਰ ਜਾਂਚ ਦੌਰਾਨ ਕਿਤੇ ਵੀ ਟਾਈਟਲਰ ਦੀ ਭੂਮਿਕਾ ਸਾਹਮਣੇ ਆਈ ਹੈ ਤਾਂ ਉਸ ਨੂੰ ਸਜ਼ਾ ਜ਼ਰੂਰ ਮਿਲਣੀ ਚਾਹੀਦੀ ਹੈ। ਐਜ਼ ਫਾਰ ਐਜ਼ ਜਗਦੀਸ਼ ਟਾਈਟਲਰ ਇਜ਼ ਕਨਸਰਨਡ, ਮੈਂ ਕਈ ਵਾਰ ਇਹ ਕਹਿ ਚੁੱਕਿਆ, ਅੱਜ ਨਹੀਂ 1984 ਤੋਂ ਮੈਂ ਕਹਿੰਦਾ ਆ ਰਿਹਾ। ਮੈਂ ਆਪਣੇ ਪਾਰਲੀਮੈਂਟ ਦੀ ਚੋਣ ਵੇਲੇ ਵੀ ਬਰਖਾ ਦੱਤ ਨੇ ਜਿਹਨੇ ਮੈਨੂੰ ਕੁਐਸਚਨ ਕੀਤਾ ਸੀ, ਉਹ ਜਗਦੀਸ਼ ਟਾਈਟਲਰ ਦੀ ਮਦਦ ਕਰਨਾ ਉਹਦੀ ਕਰਨਾ ਚਾਹੁੰਦੀ ਸੀ ਜੇਟਲੀ ਦੀ। ਪੰਜ ਕਾਂਗਰਸ ਵਰਕਰਾਂ ਦੇ ਨਾਂ ਜੋ ਮੈਨੂੰ ਯਾਦ ਹੈ, ਉਹ ਛੋਟੇ ਛੋਟੇ ਨਹੀਂ ਮੈਨੂੰ ਯਾਦ, ਪਰ ਜਿਹੜੇ ਵੱਡੇ ਸੀ, ਐਚ ਕੇ ਐਲ ਭਗਤ, ਸੱਜਣ ਕੁਮਾਰ, ਧਰਮਦਾਸ ਸ਼ਾਸਤਰੀ, ਲਲਿਤ ਮਾਕਨ, ਔਰ ਇੱਕ ਚੌਥਾ ਪੰਜਵਾਂ ਸੀ ਕੋਈ, ਅਰਜੁਨ ਦਾਸ ਵਾਜ਼ ਦਾ ਫਿਫਥ ਵਿਦ ਦ ਫਿਫਥ। ਫਿਰ ਮੈਂ ਅਸੀਂ ਇਸ ਗੱਲ ਨੂੰ ਇਹ ਮੈਂ ਹਰ ਵੇਲੇ ਦੁਹਰਾਉਂਦਾ ਰਿਹਾ, 6 ਕੁ ਮਹੀਨਿਆਂ ਬਾਅਦ ਦਿੱਲੀ ਦੀ ਚੋਣਾਂ ਹੋਈਆਂ, ਜਗਦੀਸ਼ ਟਾਈਟਲਰ ਦੀ ਔਰ ਮਦਨ ਲਾਲ ਖੁਰਾਣੇ ਦੀ ਲੜਾਈ ਸੀ। ਉੱਥੇ ਪਹਿਲੀ ਵਾਰ ਮਦਨ ਲਾਲ ਖੁਰਾਣੇ ਨੇ ਟਾਈਟਲਰ ਦਾ ਨਾਮ ਲਗਵਾਇਆ ਗਿਆ ਜਾਂ ਲਿਆ ਜਾਂ ਕੁਛ, ਵਟ ਐਵਰ ਇਟ ਕੇਮ ਅਪ ਦੈਨ, 6 ਮੰਥਸ ਆਫਟਰ ਦੀ ਇੰਸੀਡੈਂਟ। ਅਤੇ ਜਦੋਂ ਵੀ ਮੈਨੂੰ ਪ੍ਰੈਸ ਨੇ ਪੁੱਛਿਆ, ਮੈਂ ਇਹੀ ਗੱਲ ਕਹੀ ਕਿ ਉੱਥੇ ਮੈਂ ਇਹਨਾਂ ਦਾ ਨਾਂ ਨਹੀਂ ਸੁਣਿਆ ਸੀ। ਅਗਰ ਬਾਅਦ 'ਚ ਇਨਵੈਸਟੀਗੇਸ਼ਨ ਵਿੱਚ ਕੋਈ ਗੱਲ ਨਿਕਲੀ ਹੈ ਤਾਂ ਟੰਗ ਦਿਓ ਕਿਸੇ ਨੂੰ, ਮੈਂ ਤਾਂ ਨਹੀਂ ਰੋਕ ਰਿਹਾ ਕਿਸੇ ਨੂੰ।